रेडियो पंजाब टुडे दे प्रोग्राम शमादान दे विच तुहाडा मुड़ तों स्वागत है। तो तुहानू सारे वीरां नू खास सूचना भी दे दिए, जिहड़े वीर कोई नवा बिजनेस शुरू करना चाहुंदे ने जां फिर कोई कंपनी नवी बनाउणी चाहुंदे है, उह रजिस्टर कराउणी है, जां फिर एग्जिस्टिंग कंपनियां दे किसे तरहां दे अकाउंट्स पेरोल वगैरह दी मदद चाहीदी, तां वाशिंगटन स्टेट दे विच तुसीं हमेशा याद रखो एक्यूरेट अकाउंट्स एंड टैक्सेस वाले सरदार मिंदर सिंह सोल ते लोकपाल सिंह सोल होरां नू पंजाबी दे विच हमेशा तुसीं सैटल दे समें अनुसार गल करो 253-520-8868 दे उत्ते कॉल करो। लोकेशन इन्हां दी 2491-5104 एवेन्यू कैंट वाशिंगटन दे है जी। सैटल च वाशिंगटन फ्रेट सर्विस बहुत ही रिप्यूटेड कंपनी है, ट्रकिंग कंपनी है, जिहड़े ओनर ऑपरेटर ते ड्राइवर हायर कर रही है। माइलेज दे नाल नाल चंगा बोनस ते होर सहूलतां भी दिंदी है। जगदेव संधू होरां दे नाल 253-266-6924 जां गुरविंदर धालीवाल होरां दे नाल 2063544060 ते संपर्क कर सकदे हो। सो मेरे नाल डॉक्टर शिंदर कौर होरी भैन जी जुड़ चुके ने, आपां उहनां दे नाल सांझ पाउणे आ। सो प्रोग्राम शमादान दे विच काफ़ी लंबे समय बाद मैं उहनां दे नाल जुड़े, माफ़ी चाहुंदा भैन जी। तो पहले तो सत श्री अकाल जी डॉक्टर साहब। हैलो, हाँ जी, हैलो, जुड़े ने? हाँ जी, क्योंकि जदों तुसी नहीं हुंदे ते सारे जने फोन करके तुहाडा हालचाल पुछदे ने, सो बहुत वड्डी गल हुंदी जे किसे दा अपनी छाप छड जानी लोक मना दे विच। तो मुबारक तुहानू जी। सो भैन जी कई वारी देखो मैं देख रहा सी हुण इक घटना वापरी पंजाब दे विच, दो घटनावां वापरियां ने दो चार दिनां दे विच। इक बाप लड़की बाहर चली जांदी है, बाप कोई बहुत अमीर भी नहीं, साधारण लोअर मिडल क्लास फैमिली कह सकते हैं या थोड़ी जी अपर पुअर क्लास कह सकते हैं, गुरसिख निहंग सिंह है। इन्ना क निराश हो जाता है दुनियादारी तो कि आपकी धी जिस ढंग के नाल कूरता नाल आप कह सकते हैं कि इन्नी दरिंदगी दे नाल उहदा कतल करता है। उस तो बाद एक मासड़ ते एक प्यो वो आपकी लड़की नू कतल कर देंदे ने। यह जिहड़ियां स्थितियां है ਇਹ ਕਿਉਂ ਪੈਦਾ ਹੁੰਦੀਆਂ ਨੇ, ਇਹਦੇ ਉੱਤੇ ਬੜੀ ਤਕੜੀ ਡਿਬੇਟ ਜਿਹੜੀ ਹੈ ਸਾਡੇ ਸੋਸ਼ਲ ਮੀਡੀਆ 'ਤੇ ਚੱਲ ਰਹੀ ਹੈ। ਇਸ ਤੋਂ ਬਾਅਦ ਫਿਰ ਆਪਾਂ ਚੱਲਾਂਗੇ ਇਲਾਹਾਬਾਦ ਹਾਈ ਕੋਰਟ ਦੇ ਇੱਕ ਹੋਰ ਜਿਹੜਾ ਫੈਸਲਾ ਆਇਆ ਉਹਦੇ ਨਾਲ ਜਿਹੜਾ ਕੀ ਵਾਪਰਦਾ ਔਰਤਾਂ ਦੇ ਜੀ। ਬਿਲਕੁਲ ਮੈਂ ਤੁਹਾਡੇ ਨਾਲ ਸਹਿਮਤ ਹਾਂ ਜੀ ਕਿ ਜਿਸ ਤਰੀਕੇ ਦਾ ਇਸ ਵੇਲੇ ਵਰਤਾਰਾ ਅਸੀਂ ਸੋਸ਼ਲ ਮੀਡੀਆ 'ਤੇ ਦੇਖ ਸਕਦੇ ਹਾਂ, ਕੁਝ ਚੀਜ਼ਾਂ ਵਾਕਈ ਹੈਰਾਨ ਕਰਨ ਵਾਲੀਆਂ ਨੇ। ਮੈਂ ਤਾਂ ਤੁਹਾਡੇ ਰਾਹੀਂ ਇੱਕੋ ਹੀ ਸਿਰਫ ਸਵਾਲ ਇਹ ਪੁੱਛਣਾ ਚਾਹੁੰਦੀ ਹਾਂ ਕਿ ਅੱਜ ਤਾਈਂ ਕਿੰਨੇ ਕੁ ਅਸੀਂ ਆਪਣੇ ਬੇਟੇ ਇਸ ਜੋ ਇਸ ਤਰ੍ਹਾਂ ਦੇ ਜੁਰਮ ਜਿਸ ਨੂੰ ਇਹ ਸਮਾਜ ਮੰਨ ਰਿਹਾ ਹੈ, ਇਸ ਤਰ੍ਹਾਂ ਦੇ ਜੁਰਮ ਦੇ ਵਿੱਚ ਆਪਾਂ ਉਹਨਾਂ ਦਾ ਕਤਲ ਕੀਤਾ ਹੈ। ਯਾਨੀ ਹਮੇਸ਼ਾ ਹੀ ਜਦੋਂ ਇਸ ਤਰੀਕੇ ਦਾ ਵਰਤਾਰਾ ਹੋਵੇ ਜਿੱਥੇ ਇੱਕ ਮੁੰਡਾ ਤੇ ਇੱਕ ਕੁੜੀ ਕਿਸੇ ਵੀ ਕਾਰਨ ਨਾਲ ਅਲੱਗ ਸੰਬੰਧ ਬਣਾ ਰਹੇ ਜਾਂ ਘਰੋਂ ਭੱਜ ਕੇ ਵਿਆਹ ਕਰ ਰਹੇ, ਕੋਈ ਵੀ ਕਾਰਨ ਹੋਵੇ, ਕਿਉਂ ਆਖਰ ਸਭ ਤੋਂ ਵੱਧ ਉਂਗਲ ਕੁੜੀ ਉੱਤੇ ਹੀ ਚੁੱਕੀ ਜਾਂਦੀ ਹੈ? ਇਹਦੇ ਵਿੱਚ ਕਦੇ ਵੀ ਕਿਉਂ ਕਸੂਰ ਯਾਨੀ ਦੋਨਾਂ ਦਾ ਇਕੱਠਾ ਕਿਉਂ ਨਹੀਂ ਕੱਢਿਆ ਜਾਂਦਾ? ਹੁਣ ਜੇ ਤੁਸੀਂ ਆਪਣੇ ਨੈਸ਼ਨਲ ਕ੍ਰਾਈਮ ਰਿਕਾਰਡ ਹੀ ਪਿਛਲੇ ਹੀ ਸਿਰਫ 6 ਵਰਿਆਂ ਦਾ ਆਪਣੇ ਦੇਖੀਏ ਨਾ, ਤਾਂ ਉਹ 2016 ਤੋਂ ਲੈ ਕੇ ਜੇ 2022 ਜਾਂ 23 ਦੇ ਕਹਿ ਲਓ ਅੱਧ ਤੱਕ ਵੀ ਆ ਜਾਈਏ, ਤਾਂ ਇਹਦੇ ਵਿੱਚ 4 ਲੱਖ ਸਾਡੇ ਹੀ ਆਪਣੇ ਬੋਲ ਰਹੇ ਨੇ, 4 ਲੱਖ ਔਰਤਾਂ ਦਾ ਇਸ ਵੇਲੇ ਉਹ ਗਿਣ ਰਹੇ ਨੇ ਕਿ ਉਹਨਾਂ ਦਾ ਜਿਸ ਤਰੀਕੇ ਦਾ ਰਾਈਜ਼ਿੰਗ ਗ੍ਰਾਫ ਹੈ ਕ੍ਰਾਈਮ ਅਗੇਂਸਟ ਵੁਮੈਨ ਵਿੱਚ, ਇੰਨੀਆਂ ਔਰਤਾਂ ਇਸ ਵੇਲੇ ਤਸ਼ੱਦਦ ਸਹਿ ਚੁੱਕੀਆਂ, ਉਹਨਾਂ ਵਿੱਚ ਵੱਡੀ ਗਿਣਤੀ, ਹੁਣ ਇਹ ਤੁਸੀਂ ਆਪ ਹੀ ਸੋਚ ਲਿਓ, ਵੱਡੀ ਗਿਣਤੀ 15 ਵਰਿਆਂ ਤੋਂ ਛੋਟੀਆਂ, ਉਹਨਾਂ ਵਿੱਚ ਵੀ ਅੱਗੋਂ 2 ਮਹੀਨੇ, ਜ਼ਰਾ ਤਿੱਕ ਧਿਆਨ ਕਰਿਓ, 2 ਮਹੀਨੇ ਦੀ ਬਾਲੜੀ ਤੋਂ ਇਹ ਕੰਮ ਸ਼ੁਰੂ ਹੁੰਦਾ ਜੇ, ਜਿੱਥੇ 9 ਮਹੀਨਿਆਂ ਦੀ ਬਾਲੜੀ, 2 ਵਰਿਆਂ ਦੀ ਬਾਲੜੀ, 5 ਵਰਿਆਂ ਦੀ, 8 ਵਰਿਆਂ ਦੀ, 10 ਦੀ, 11 ਦੀ, ਇਹ ਚੀਜ਼ਾਂ ਏਜ ਵਾਈਜ਼ ਲਿਖੀਆਂ ਹੋਈਆਂ ਜੇ, 15 ਤੋਂ ਛੋਟੀਆਂ ਬਹੁ ਗਿਣਤੀ ਨੇ। ਹੁਣ ਮੈਨੂੰ ਇਹਦੇ ਵਿੱਚ ਇਹ ਜ਼ਰਾ ਕੁ ਮੈਂ ਸਵਾਲ ਪੁੱਛਣਾ ਚਾਹੁੰਦੀ ਹਾਂ ਕਿ ਕਿੰਨੇ ਕੁ ਸੋਸ਼ਲ ਮੀਡੀਆ ਤੇ ਲੋਕ ਖੜੇ ਹੋਏ ਜਦੋਂ ਇਹ ਗੱਲ ਇਹ ਖਬਰ ਛਪੀ ਕਿ 2 ਮਹੀਨਿਆਂ ਦੀ ਬਾਲੜੀ ਨਾਲ 32 ਵਰਿਆਂ ਦੇ ਇੱਕ ਬੰਦੇ ਨੇ ਬਲਾਤਕਾਰ ਕਰਦਿਆਂ ਉਹਦੀ ਯਾਨੀ ਗਲਾ ਘੁੱਟ ਕੇ ਉਹਨੂੰ ਮਾਰਨ ਦੀ ਕੋਸ਼ਿਸ਼ ਵੀ ਕੀਤੀ ਤੇ ਉਹ ਬੇਟੀ ਅਖੀਰ
मान मतलब ओ क्योंकि वो पूरी मरी नहीं ना वो पूरी बची एक तरीके जिंदा लाश बन के रह चुकी है। इस चीज की कोई मेनू समझ नहीं आई कि लोग क्यों नहीं खड़े हुए, यानी वो इसनों भी जायज ठहरा रहे ने, इहदे विच भी कसूर उस 2 महीने की बालड़ी का जे है, फिर इस धरती से औरत की लोड़ की है बी सिर्फ असी ओनू शिकार बनाउण लई या उस दियां सदरां मिजण लई या हर पास्यों असी ओनू अजे भी पत्थर युग समय तक ही गिणना चाहुंदे आ, पैरां च बेड़ियां सिर झुकिया होया उत्तों पूरे दा पूरा सिर कज्या, यही चीज असी चाहने कि वह सिर्फ जी हजूरी लई एक बंधुआ मजूर वांग साडे नाल शामिल रहे, तो उहदी ताजा तस्वीर जिस च साडा चीफ जस्टिस ऑफ इंडिया भी आखिर उन्हों बोलना पिया, कमाल ही सी कि पहला एक औरत दा बलात्कार किया जाता जदों ओ जांदी है कोर्ट विच ए उस दे विरुद्ध के सजा ओनू मिले तां कोर्ट ए फैसला दे दिंदी है इलाहाबाद कोर्ट कि तुसी जी उस बंदे नू सजा देन दी बजाए कि तैनू इहदे नाल ही विआह करना पैणा, यानी सजा भी उस औरत नू ही हो गई कि जबरी ओ उस दे खिलाफ यानी जा रही है कि इनू सजा दित्ती जावे तां सजा उस औरत नू है, बलात्कार जिसने कीता उहदे नाल ही नड़ड़ी जा। अजे अगो सुनो ओदी प्ली सुनो की कमाल दी जे ओ प्ली ए दे रहा है कि मंगलीक है औरत इस कारण मैं इहदे नाल विआह नहीं कर सकदा, कमाल ही यानी बलात्कार करन लग्या तुहानू मंगलीक नहीं दिसदा, विआह करन लग्या मंगलीक आड़े आ जांदी है, फिर जात पात भी दिसन लग पैंदी है, रंग रूप भी दिसन लग पैंदा, बिल्कुल एक दलित औरत दा बलात्कार करदिया या ओदी इस हाल दी सानू हरियाणे चो खबर आवे कि एक गरीब दलित औरत ने भुखे ढिड सी पिछले 4 दिनों तो एक रोटी सुकी हुई चोरी की सी सरपंच दे घरों ते निर्वस्त्र करके सारे पिंड च घुमाया ते सारे उत्थे नाबालग मुंडे सन जेड़े हूटिंग कर रहे सन ताड़ियां मार रहे सन जिन्हां दी उन्हां दी मां दी उम्र दी ओह औरत सी, एक बेगैरत नहीं अगां आया कि की गुनाह कर दिता, 4 दिनों की भुखी सी, ए हाल साड़ी कंट्री दे विच जे न्याय दा ए, मैं तो सचमुच यही अज अत होई जापदी है कि जिवें नको नक भर गए हो कि वाकई इस धरती ते औरत दा जमना गुनाह है, वाकई गुनाह है कि एक औरत अपने हक लई जे लड़दी आवाज चुकदी कोई भी इत्थे दिस जाए ना, ए मुल्क गुनाह जापदा है, उसने मुल्क नू जापदा है कि गुनाह कर रही है औरत, सो अपने इकली औरत अपने हकां लई आवाज चुकदी सचमुच इत्थे जीना दूबर कर छड्डिया, जिथे साडियां बेटियां कूकदियां ने, मैं हर हफ्ते जानी हां स्कूलां कॉलेजां विच उहनां दे या यूनिवर्सिटीज विच लैक्चर देण, पाजी सुनिया नहीं जांदा जिस ढंग नाल कुड़ियां नू घर विच इन्हां बेटियां नू ट्रीटमेंट दित्ता जांदा है, मैं हर किसे ते उंगल नहीं चुक रही पर बहुत सारियां ने जिहड़ियां दी आवाज किते ही नहीं पहुंच रही, ओह चाहुंदियां ने मेरे राहीं आवाज बणो तुसीं साडी साडी गल तां पहुंचाओ उहनां लोकां तक, पर मैं उहनां नू वापस इहो कहनी आ कि बोले कन्नां ते की आवाज पहुंचावां बेटियो, जिहड़ा समाज तुहाडे ते ही नुक्स कढेगा तुहानू ही कतल करेगा, कि एक बेटी जे आवाज चुकदी है कि मेरे वल मेरा चाचा इस गंदी नजर नाल वेखदा है कि मैनू इकली नू रात नू डर लगदा है, मैं दरवाजे दियां कुंडियां चैक करदी हां मेरा ये हाल है, इस तरह दियां गल्लां जदों बेटियां मैनू कॉलेज विच करन मैनू दस नहीं वीरा की जवाब दिया करा, ये समाज किस ढंग दा है कि तैनू इत्थे जीना चाहीदा है, इस चार दीवारी विच जिथे तैनू हैवान चारे पासे चूंडन लई बैठे ने इस रिश्ते दी कोई कदर ही नहीं बची, उत्थे जरा दसो इन्हां बेटियां नू सुनेहा की दईए। गल देखो जी चीज़ बड़ी हैरानीजनक है, देखो रेप तां बारे जो मेरा व्यू है सिंपल जी गल है, जिन्नी देर किसी व्यक्ति नू पढ़ाया नहीं जांदा गा, हुण अमरीका इंग्लैंड वर्गे देश भी हैगे ने जिथे आपां कहिंदे बड़ी तकड़ी सोसाइटी है, रेप दे उत्थे सख्त सजावां भी इंडिया नाल किते बहुत ने, पर रेप उत्थे भी हो जांदा है, पर जिहड़ा ਆਪਾਂ ਕਹਿ ਸਕਦੇ ਹਾਂ ਕਿ ਅਦਾਲਤਾਂ ਦੇ ਫੈਸਲੇ ਜਿਵੇਂ ਤੁਸੀਂ ਗੱਲ ਕੀਤੀ ਇਲਾਹਾਬਾਦ ਦੀ, ਹੁਣ ਇੱਥੇ ਵੀ ਮੈਂ ਇੱਕ ਦੋ ਵਾਰੀ ਦੇਖਿਆ ਇੱਥੇ ਫੈਸਲੇ ਹੋਏ, ਚਲੋ ਜੀ ਬਾਲਾ ਨਹੀਂ ਤਾਂ ਰੇਪ ਤੋਂ ਬਚਣ ਦੇ ਮਾਰੇ ਵਿਆਹ ਕਰਾ ਲਓ, ਹੁਣ ਵਿਆਹ ਹੋ ਗਿਆ, ਵਿਆਹ ਤੋਂ ਭਾਵੇਂ 5 ਦਿਨਾਂ ਬਾਅਦ ਤੁਸੀਂ ਡਿਵੋਰਸ ਦਾ ਕੇਸ ਫਾਈਲ ਕਰ ਦਿਓ,
ਕਿੰਨਾ ਕੁ ਹੋਜੂ? ਇੱਕ ਵਾਰੀ ਅੰਦਰ ਜਾਣੋ ਤਾਂ ਬਚ ਕੇ, ਇਹ ਗੱਲ ਲੋਕਾਂ ਦੇ ਜ਼ਹਿਨ ਦੇ ਵਿੱਚ ਹੈ ਕਿ ਇੱਕ ਵਾਰੀ ਅੰਦਰ ਜਾਣੋ ਬਚ ਕੇ, ਕੋਈ ਨਹੀਂ 5 ਸਾਲਾਂ ਨੂੰ ਤਲਾਕ ਹੋਜੂ, 6 ਸਾਲਾਂ ਨੂੰ ਹੋਜੂ। ਲੋਕ ਲਿਵ ਇਨ ਰਿਲੇਸ਼ਨ ਹੈ, ਲੋਬ ਤੁਹਾਨੂੰ ਪਰਮਿਟ ਕਰਦਾ ਵੀ ਠੀਕ ਹੈ ਤੁਹਾਡੀ ਘਰੇ ਨਹੀਂ ਬਣਦੇ, ਤੁਸੀਂ ਇੱਕ ਹੋਰ ਔਰਤ ਨਾਲ ਲਿਵ ਇਨ 'ਚ ਰਹਿ ਰਹੇ ਹੋ, ਮੈਰਿਜ ਨਹੀਂ ਕਰਾਈ ਕੋਈ ਗੱਲ ਨਹੀਂ, ਬੱਚਾ ਵੀ ਲੈ ਲਿਆ ਤਾਂ ਵੀ ਕੋਈ ਗੱਲ ਨਹੀਂ, ਕਿਆ ਕਾਨੂੰਨ? ਬਿਲਕੁਲ ਮੈਂ, ਪਰ ਭਾਜੀ ਗੱਲ ਇੱਥੇ ਮੁੱਕਦੀ ਹੈ ਕਿ ਕੀ ਸਮਾਜ ਉੱਥੇ ਇਸ ਤਰ੍ਹਾਂ ਦੇ ਲਿਵ ਇਨ ਰਿਲੇਸ਼ਨਸ਼ਿਪ ਵਿੱਚ ਬਰਾਬਰੀ ਦਾ ਦਰਜਾ ਦੋਨਾਂ ਨੂੰ ਦੇ ਰਿਹਾ, ਜਦੋਂ ਇੱਕ ਮੁੰਡਾ ਇਹ ਆਪਣੀ ਲਿਵ ਇਨ ਵਿੱਚ ਰਹਿੰਦੀ ਦੇ ਟੋਟੇ ਕਰਕੇ ਬਾਹਰ ਸੁੱਟ ਦਿੰਦਾ, ਤੇ ਤੁਸੀਂ ਸੋਸ਼ਲ ਮੀਡੀਆ ਤੇ ਦੇਖੋ ਵੀ 60% ਲੋਕ ਜਾਇਜ਼ ਠਹਿਰਾ ਰਹੇ ਨੇ ਵੀ ਬਿਲਕੁਲ ਠੀਕ ਕੀਤਾ, ਇਹੋ ਹੀ ਹੋਣਾ ਚਾਹੀਦਾ ਇਹੋ ਜਿਹੀਆਂ ਕੁੜੀਆਂ ਨਾਲ, ਤੇ ਪਹਿਲਾਂ ਲਿਵ ਇਨ ਵੇਲੇ ਕਿਉਂ ਉਸ ਮੁੰਡੇ ਨੂੰ ਨਹੀਂ ਕਿਹਾ ਗਿਆ ਕਾਕਾ ਇੱਕ ਔਰਤ ਦੀ ਜ਼ਿੰਦਗੀ ਕਿਉਂ ਖਰਾਬ ਕਰ ਰਹੇ? ਉਦੋਂ ਕਹਿੰਦੇ ਵੀ ਸਾਡਾ ਮੁੰਡਾ ਫਲਾਨੀ ਨਾਲ, ਬਿਲਕੁਲ ਮੈਂ ਇਹ ਦੋਗਲਾਪਨ ਸਾਡੇ ਸਮਾਜ ਦਾ ਇਸੇ ਵਿਰੁੱਧ ਆਵਾਜ਼ ਚੁੱਕਣ ਦੀ ਲੋੜ ਹੈ। ਪਰ ਵੀਰਾ ਤੁਹਾਡੇ ਮੂੰਹ ਹੀ ਮੈਂ ਸੁਣਨਾ ਚਾਹੁੰਦੀ ਹਾਂ ਕਿ ਉਦੋਂ ਸਮਾਜ ਕਿਉਂ ਗਰਕ ਜਾਂਦਾ, ਕਿਉਂ ਚੁੱਪ ਹੋ ਜਾਂਦਾ ਜਦੋਂ 9 ਮਹੀਨਿਆਂ ਦੀ ਬਾਲੜੀ ਬਾਰੇ ਇਹ ਖਬਰ ਇੱਕ ਇੰਗਲਿਸ਼ ਮਤਲਬ ਟ੍ਰਿਬਿਊਨ ਚ ਇਹ ਪੜ੍ਹਨੀ ਪੈ ਜੇ ਸਾਨੂੰ ਕਿ ਉਸਦਾ ਸਕਾ ਪਿਓ ਉਹਦੇ ਸਿਰ ਦੀ ਜਿਹੜੀ ਲਗਾਉਣ ਵਾਲੀ ਸੂਈ ਹੁੰਦੀ ਜੇ ਕਲਿੱਪਲ ਹੁੰਦਾ ਜੇ ਉਹ ਆਪਣੀ ਹੀ 9 ਮਹੀਨੇ ਦੀ ਬੇਟੀ ਦੇ ਵਜਾਈਨਾ ਵਿੱਚ ਪਾਉਂਦਾ ਜੇ, ਜਿਸ ਕਾਰਨ ਉਹਨੂੰ ਹਸਪੀਟਲ ਲਿਆਉਣਾ ਪੈਂਦਾ, ਇਹਦੇ ਬਾਰੇ ਸਮਾਜ ਕੀ ਕਹਿਣਾ ਚਾਹੁੰਦਾ? ਤਾਂ ਮੈਂਟਲੀ ਸਿੱਕ ਲੋਕ ਨੇ, ਗੱਲ ਤਾਂ ਇਹੀ ਆ ਜਾਂਦੀ ਨੇ ਲੋਕਾਂ ਨੂੰ। ਦੇਖੋ ਸਮਾਜ ਤਾਂ ਇਹੋ ਜਿਹੀ ਘਟਨਾਵਾਂ 'ਤੇ ਬਹੁਤ ਸਖਤ ਹੈ, ਜੋ ਮਰਜ਼ੀ ਕਹਿ ਲਓ, ਜੇ ਇਹੋ ਜਿਹੇ ਬੰਦਿਆਂ ਨੂੰ ਮੈਂ ਜੇਲ੍ਹ ਦੇ ਵਿੱਚ ਵੀ ਮੈਂ ਵਿਜ਼ਿਟ ਕੀਤਾ, ਉੱਥੇ ਜਿਹੜੇ ਬਲਾਤਕਾਰੀ ਰੀਅਲੀ ਜਿਹੜੇ ਬਲਾਤਕਾਰੀ ਆਉਂਦੇ ਨੇ, ਪਤਾ ਲੱਗ ਜਾਂਦਾ, ਕਿਉਂਕਿ ਜਿਹੜੇ ਕੈਦੀ ਕਹਿੰਦੇ ਜਿਹੜੀ ਇਲ ਟ੍ਰੀਟਮੈਂਟ ਨਾਲ ਦੇ ਕੈਦੀ ਉਹਨਾਂ ਨਾਲ ਕਰਦੇ ਰਹੇ, ਜੋ ਬੇਇੱਜ਼ਤੀ, ਜੋ ਹੱਤਕ, ਜੋ ਤੱਪੜ ਪੌਲਾ ਜੇਲ੍ਹ ਦੇ ਅੰਦਰ ਵੀ ਉਹਨਾਂ ਦੇ ਨਾਲ ਹੁੰਦਾ, ਉਹਨੂੰ ਪਤਾ ਲੱਗ ਜਾਂਦਾ ਮੈਂ ਕ੍ਰਾਈਮ ਕੀ ਕਰਕੇ ਆਇਆ। ਸਮਾਜ ਦੇ ਵਿੱਚ ਵੀ ਹੈਗਾ, ਸਮਾਜ ਦੇ ਵਿੱਚ ਇਹ ਚੀਜ਼ ਨਹੀਂ ਹੈ, ਪਰ ਜਦੋਂ ਗੱਲ ਉੱਥੇ ਹੀ ਆ ਜਾਂਦੀ ਆ ਜਦੋਂ ਅਸੀਂ ਬੱਚੀ ਨਾਲ, ਦੇਖੋ ਬਾਹਰ ਅਸੀਂ ਗੱਲ ਕੀ ਕਰਦੇ ਹਾਂ, ਬਾਹਰ ਸੈਕਸੁਅਲ ਹਰਾਸਮੈਂਟ ਕਹਿੰਦੇ ਹਾਂ, ਇੱਥੇ ਅਸੀਂ ਇੱਜ਼ਤ ਨਾਲ ਜੋੜਦੇ ਹਾਂ, ਬੱਚੀ ਦੇ ਫਿਊਚਰ ਨਾਲ ਜੋੜ ਦਿੰਦੇ ਹਾਂ, ਪਰਿਵਾਰ ਦੇ ਫਿਊਚਰ ਨਾਲ ਜੋੜ ਦਿੰਦੇ ਹਾਂ। ਐਂਡ ਮੈਂ ਹੈਰਾਨੀ ਦੀ ਗੱਲ ਹੈ ਕਿ ਕਈ ਗਰੀਬ ਘਰਾਂ ਨੂੰ, ਕਿ ਵੱਡੇ ਸਰਦੇ ਪੁੱਗਦੇ ਘਰਾਂ ਦੀ ਵੀ ਕਿਸੇ ਬੱਚੀ ਨਾਲ ਇਸ ਤਰ੍ਹਾਂ ਦੀ ਘਟਨਾ ਵਾਪਰ ਜਾਂਦੀ, ਸਾਰੇ ਪਰਿਵਾਰ ਨੂੰ ਪਿੰਡ ਛੱਡ ਕੇ ਜਾਣਾ ਪੈਂਦਾ, ਮੱਲਾ ਛੱਡ ਕੇ ਜਾਣਾ ਪੈਂਦਾ। ਬਿਲਕੁਲ ਸਹੀ ਕਹਿੰਦੇ ਹੋ, ਕਿਉਂਕਿ ਇਹ ਦਰਅਸਲ ਬਹੁਤਾ ਮੀਡੀਆ ਵਿੱਚ ਆਉਂਦਾ ਨਹੀਂ, ਪਰ ਇੱਕ ਡਾਕਟਰ ਕੋਲ ਜ਼ਰੂਰ ਇਸ ਤਰ੍ਹਾਂ ਦੀਆਂ ਬੇਟੀਆਂ ਲਿਆਈਆਂ ਵੀ ਜਾਂਦੀਆਂ ਨੇ, ਜਿੱਥੇ ਸਰਜਦੇ ਪੁੱਜਦੇ ਘਰਾਂ ਦੇ ਵਿੱਚੋਂ ਇਹ ਬੇਟੀਆਂ ਕਿਸੇ ਨਾ ਕਿਸੇ ਰਿਸ਼ਤੇਦਾਰ ਦੇ ਵੱਲੋਂ ਜਦੋਂ ਲਿਆਈਆਂ ਜਾਂਦੀਆਂ ਨੇ ਆਪਣੀ ਪਛਾਣ ਲੁਕਾਉਣ ਦੇ ਮਾਰੇ, ਤੇ ਦੱਸਿਆ ਜਾਂਦਾ ਕਿ ਕਿਸ ਢੰਗ ਨਾਲ ਇਹਦਾ ਸਰੀਰਕ ਸ਼ੋਸ਼ਣ ਹੋ ਰਿਹਾ, ਪਰ ਕਿਉਂਕਿ ਇਹ ਨਾਮਵਰ ਟੱਬਰ ਹੈ, ਇਹਦਾ ਉੱਪਰ ਤੱਕ ਪਹੁੰਚ ਹੈ, ਤੇ ਇਸ ਕਾਰਨ ਸਮਾਜ ਵਿਚਲੀ ਇੱਜ਼ਤ ਸਦਕਾ ਉਸ ਬੇਟੀ ਦਾ, ਮੈਂ ਇੱਥੋਂ ਤੱਕ ਹੁਣ ਮੈਂ ਨਾਮ ਬਿਲਕੁਲ ਨਹੀਂ ਲੈ ਸਕਦੀ ਕਿਉਂਕਿ ਇਸ ਤਰ੍ਹਾਂ ਦਾ ਲੈਣਾ ਮੇਰੇ ਵੱਲੋਂ ਹੀ ਸਹੀ ਨਹੀਂ ਹੋਏਗਾ, ਪਰ ਉਹਨੂੰ ਜਿਸ ਢੰਗ ਨਾਲ ਯਾਨੀ ਆਪਣੇ ਤੋਂ ਆਲਮੋਸਟ ਦੁਗਣੀ ਉਮਰ ਦੇ ਨਾਲ ਜਿਵੇਂ ਧੱਕੇ ਨਾਲ ਨੜ ਦਿੱਤਾ ਗਿਆ, ਜਿਸ ਢੰਗ ਨਾਲ ਉਹਦੀ ਜ਼ਿੰਦਗੀ ਇਸ ਵੇਲੇ ਬਰਬਾਦ ਹੋਈ ਹੈ, ਚੰਗੇ ਰੱਜੇ ਪੁੱਜੇ ਘਰਾਂ ਦੇ ਉੱਚੀ ਪਹੁੰਚ ਵਾਲਿਆਂ ਦੇ ਵਿੱਚ ਵੀ ਇਹਨਾਂ ਕੁੜੀਆਂ ਦਾ ਜਿਸ ਤਰੀਕੇ ਦਾ ਨਾ ਸਿਰਫ ਸਰੀਰਕ ਬਲਕਿ ਮਾਨਸਿਕ ਸ਼ੋਸ਼ਣ ਹੁੰਦਾ, ਆਵਾਜ਼ ਕੱਢਣ ਨਹੀਂ ਦਿੱਤੀ ਜਾਂਦੀ, ਕਿਸ ਤਰ੍ਹਾਂ ਨਪੀੜੀਆਂ ਜਾਂਦੀਆਂ ਨੇ, ਕਿਵੇਂ ਉਸ ਰਿਸ਼ਤੇ ਵਿੱਚ ਦਰੜੀਆਂ ਜਾਂਦੀਆਂ ਨੇ ਜਿੱਥੇ ਇਹਨਾਂ ਦੀ ਕੋਈ ਸੇ ਨਹੀਂ, ਸਿਰਫ ਇੱਕ ਸ਼ਹਿ ਤੱਕ ਸੀਮਤ ਹੋ ਜਾਂਦੀਆਂ ਨੇ ਕਿ ਉਹ ਵੀ ਉੱਚੀ ਟੱਬਰ ਜਾਣ ਪਛਾਣ ਵਾਲਾ ਤੇ ਇਹ ਵੀ ਜਾਣ ਪਛਾਣ ਵਾਲਾ, ਤੇ ਉਹ ਸਿਰਫ ਇੱਕ ਰਿਸ਼ਤਾ ਗੰਢਣ ਦੇ ਮਾਰੇ ਕਿਵੇਂ ਉਹਦੀਆਂ ਸਧਰਾਂ ਖਤਮ ਕਰ ਦਿੱਤੀਆਂ ਜਾਂਦੀਆਂ ਨੇ, ਉਹ ਇੱਕ ਸਿਰਫ ਯਾਨੀ ਮੁਰਦਾ ਲਾਸ਼ ਹੀ ਹੁੰਦੀ ਜੇ ਜਿਹਦੀ ਕੋਈ ਸੁਣਵਾਈ ਕਿਤੇ ਨਹੀਂ, ਬਸ ਇੱਕ ਮਸ਼ੀਨ ਵਾਂਗ ਬੱਚੇ ਜੰਮ ਦਿੱਤੇ ਤੇ ਅਗਾਂਹ ਤੁਰ ਪਏ। ਇਹ ਹਾਲ ਜੇ ਸਾਡੇ ਰੱਜੇ ਪੁੱਜਿਆਂ ਦੀਆਂ ਵੀ ਕਈ ਬੇਟੀਆਂ ਦਾ, ਮੈਂ ਤਾਂ ਹੀ ਕਹਿਣਾ ਚਾਹੁੰਦੀ ਸੀ ਕਿ ਸੱਚਮੁੱਚ ਇਹ ਜਿਸ ਹਾਲ ਵਿੱਚ ਅਸੀਂ ਅੱਜ ਦੇ ਸਮਾਜ ਨੂੰ ਲੈ ਗਏ ਹਾਂ, ਭਾਵੇਂ ਸਾਡੀ ਰਾਸ਼ਟਰਪਤੀ ਔਰਤ ਹੋਵੇ, ਭਾਵੇਂ ਇਸ ਮੁਲਕ ਦੀ ਪ੍ਰਧਾਨ ਮੰਤਰੀ ਇੱਕ ਔਰਤ ਰਹਿ ਚੁੱਕੀ ਹੋਵੇ, ਪਰ ਗੱਲ ਇਹ ਹੈ ਕਿ ਸਿਰਫ ਚੋਟੀ ਦੀਆਂ 1% ਨੇ ਜੋ ਸਾਡੀ UN ਵੱਲੋਂ ਵੀ ਇਹ ਕਿਹਾ ਗਿਆ, ਚੋਟੀ ਦੀਆਂ 1% ਜੋ ਇਸ ਤਰ੍ਹਾਂ ਦੀ ਆਜ਼ਾਦੀ ਮਾਣ ਰਹੀਆਂ ਨੇ ਸਹੀ ਮਾਇਨਿਆਂ ਵਿੱਚ, ਭਾਵੇਂ ਆਜ਼ਾਦੀ ਦਾ ਦਿਨ ਜੇ ਕੱਲ, ਪਰ ਸਹੀ ਮਾਇਨਿਆਂ ਵਿੱਚ ਜੋ UN ਦੀ ਬੀਜਿੰਗ ਡੈਕਲਰੇਸ਼ਨ ਦੀ ਰਿਪੋਰਟ ਹੈ ਕਿ ਔਰਤਾਂ ਦੀ, ਮੇਰੀ ਨਹੀਂ ਜੇ, ਕਿ ਔਰਤਾਂ ਖਾਸ ਕਰ ਦੁਨੀਆ ਭਰ ਦੀਆਂ ਔਰਤਾਂ ਵਿੱਚੋਂ 80% ਨੇ ਜਿਹੜੀਆਂ ਅੱਜ ਵੀ ਗੁਲਾਮ ਦੀ ਤਰ੍ਹਾਂ ਹੀ
ਉਹਨਾਂ ਨੂੰ ਸਮਝਿਆ ਜਾ ਰਿਹਾ, ਉਹਨਾਂ ਲਈ ਆਜ਼ਾਦੀ ਅਜੇ ਵੀ ਸੰਨ 2023 ਤੱਕ ਆਈ ਨਹੀਂ। ਸੋ ਇਹ ਅੰਦਾਜ਼ਾ ਲਾ ਕੇ ਦੇਖ ਲਓ ਕਿ ਅਸੀਂ ਕਿੱਥੇ ਖੜੇ ਹਾਂ, ਜਿੱਥੇ ਖਿਮਾ ਕਰਿਓ ਸਾਡੀਆਂ, ਮੈਂ ਪੋਲੀਟੀਸ਼ੀਅਨਸ ਦੇ ਵਿੱਚ ਵੀ ਲੈ ਜਾਵਾਂ, ਜਿਸ ਤਰੀਕੇ ਦੇ ਤੰਜ ਇੱਕ ਦੂਜੇ ਦੀਆਂ ਪਤਨੀਆਂ ਦੇ ਨਾਮ ਲੈ ਲੈ ਕੇ ਕੱਸਦੇ ਨੇ, ਜਿਸ ਢੰਗ ਨਾਲ ਯਾਨੀ ਉਹ ਸ਼ਬਦਾਵਲੀ, ਸੱਚਮੁੱਚ ਸ਼ਰਮਿੰਦਗੀ ਆਉਂਦੀ ਜੇ ਕਿ ਅਸੀਂ ਇਹਨਾਂ ਲੋਕਾਂ ਨੂੰ ਚੁਣ ਕੇ ਇਹੋ ਜਿਹੇ ਹਾਲ ਤੇ ਲਿਆ ਕੇ ਇਹਨਾਂ ਕੁਰਸੀਆਂ ਤੇ ਬਿਠਾ ਦਿੰਦੇ ਹਾਂ ਜਿੱਥੇ ਅਸੀਂ ਉਮੀਦ ਕਰਦੇ ਹਾਂ ਇਹਨਾਂ ਤੋਂ ਨਿਆਂ ਮਿਲੇਗਾ ਜਾਂ ਇਹ ਕਾਨੂੰਨ ਅਜਿਹੇ ਘੜਨਗੇ ਜਿਹੜੇ ਇੱਕ ਦੂਜੇ ਦੀਆਂ ਪਤਨੀਆਂ ਜਾਂ ਭੈਣਾਂ ਤੇ ਇੰਨੇ ਬੇਹੂਦਾ ਤੰਜ ਕੱਸਦੇ ਨੇ, ਯਕੀਨ ਹੀ ਨਹੀਂ ਆਉਂਦਾ ਕਿ ਅਸੀਂ ਕੀ ਕਿਸ ਹਾਲ ਵੱਲ ਲਿਜਾ ਰਹੇ ਹਾਂ ਆਪਣੇ ਸਮਾਜ ਨੂੰ। ਬਿਲਕੁਲ ਤੁਹਾਡੀ ਗੱਲ ਹੈ ਜੀ, ਸਮਾਜ ਅਸੀਂ ਚਿੰਤਾ ਜੇ ਚਿੰਤਾ ਕਰਦੇ ਰਹੋ ਜਿੰਨੀ ਹੈਗੀ ਹੈ ਗੱਲ ਕਰਦੇ ਰਹੋ, ਕਹਿੰਦੇ ਹੁੰਦੇ ਆ ਕਿ ਹੈਮਰਿੰਗ ਨੋਕਿੰਗ ਨਾਲੋਂ ਹੈਮਰਿੰਗ ਕਰੋ। ਕਹਿੰਦੇ ਇੱਕ ਮੈਨੂੰ ਬੜੇ ਕੋਟੇਸ਼ਨ ਮਿਲੀ ਸੀ, ਕਹਿੰਦੇ ਇੱਕ ਪੱਥਰ ਦੇ ਉੱਤੇ ਤੁਸੀਂ ਥੋੜ੍ਹੇ ਨਾਲ ਤੋੜਨ ਦੀ ਕੋਸ਼ਿਸ਼ ਕਰਦੇ ਹੋ, ਨਹੀਂ ਟੁੱਟਦਾ, ਲੱਗੇ ਰਹਿੰਦੇ ਹੋ। ਕਹਿੰਦੇ ਇੱਕ ਬੱਚਾ ਆਉਂਦਾ ਖੇਡਦਾ ਛੋਟੀ ਜਿਹੀ ਕੋਲ ਖੇਡਣ ਵਾਲੀ ਥੌੜੀ ਪਈ, ਉਹ ਮਾਰਦੀ ਹੈ ਅਤੇ ਪੱਥਰ ਚੱਕਣਾ ਚੂਰ ਹੋ ਜਾਂਦਾ। ਕਹਿੰਦਾ ਇਹਦਾ ਮਤਲਬ ਇਹ ਨਹੀਂ ਕਿ ਉਸ ਬੱਚੇ ਦੀ ਜਿਹੜੀ ਸੱਟ ਨੇ ਉਹ ਪੱਥਰ ਜਿਹੜਾ ਤੋੜ ਕੇ ਚੱਕਣਾ ਚੂਰ ਕਰ ਦਿੱਤਾ, ਉਹ ਤੁਹਾਡੀਆਂ ਪਹਿਲੀਆਂ ਮਾਰੀਆਂ ਹੋਈਆਂ ਸੱਟਾਂ ਨੇ ਵੀ ਜਿਹੜੀਆਂ ਪੱਥਰ ਨੂੰ ਅੰਦਰੋਂ ਕਮਜ਼ੋਰ ਕੀਤਾ ਸੀ। ਸੋ ਕਹਿੰਦੇ ਕਿ ਕੋਈ ਵੀ ਜਿਹੜੀ ਸਮਾਜ ਦੇ ਵਿੱਚ ਕੋਈ ਕੁਰੀਤੀ ਹੈ, ਸਮਾਜ ਦੇ ਵਿੱਚ ਕੋਈ ਵੀ ਇਹੋ ਜਿਹੀ ਲਾਹਨਤ ਹੈ, ਕਹਿੰਦੇ ਤੁਸੀਂ ਹੈਮਰਿੰਗ ਜਾਂ ਕਰਦੇ ਰਹੋ, ਉਹਦੇ ਉੱਤੇ ਥੌੜਾ ਮਾਰਦੇ ਰਹੋ, ਆਖਿਰ ਕਿਤੇ ਨਾ ਕਿਤੇ ਤਾਂ ਟੁੱਟੂਗੀ, ਤੁਸੀਂ ਆਪਣਾ ਜਿਹੜਾ ਰੋਲ ਅਦਾ ਕਰਦੇ ਰਹੋ। ਹੁਣ ਮੇਰੇ ਵੱਲੋਂ ਪਿਛਲੇ ਕੁਛ ਦਿਨਾਂ ਤੋਂ ਜਿਵੇਂ ਗੱਲ ਕਰਾਂ ਕਿ ਪਹਿਲਾਂ ਇੱਕ ਬਾਬੇ ਨਾਨਕ ਦੇ ਨਾਂ ਦੇ ਉੱਤੇ ਹੱਟੀ ਚਲਾਉਣ ਦੀ ਕੋਸ਼ਿਸ਼ ਕੀਤੀ, ਉਹਨੇ ਕਿਵੇਂ ਲੋਕਾਂ ਨਾਲ ਫਰਾਡ ਕੀਤੇ, ਠੱਗੀਆਂ ਮਾਰੀਆਂ, ਆ ਜਿਹੜੇ ਯੂਟਿਊਬਰ ਨੇ ਇਹਨਾਂ ਨੇ ਮੈਨੂੰ ਕਈਆਂ ਨੇ ਉਹ ਤੋਂ ਗਾਲਾਂ ਵੀ ਕਢਵਾਈਆਂ ਪੈਸੇ ਲੈ ਕੇ। ਹੁਣ ਇੱਕ ਮੈਂ ਨਵਾਂ ਜਿਹੜਾ ਇੱਕ ਮੁਹਿੰਮ ਚਲਾਈ ਹੈ ਕਿ ਪਿੰਡਾਂ ਦੇ ਵਿੱਚ ਜਿਹੜੀਆਂ ਨਕਲੀਆਂ ਲਾਟਰੀਆਂ ਕੱਢੀਆਂ ਜਾ ਰਹੀਆਂ ਨੇ, ਕਰੋੜਾਂ ਰੁਪਈਆ ਜਿਹੜਾ ਹੈਗਾ ਉਹ ਲੋਕਾਂ ਤੋਂ ਲੁੱਟਿਆ ਜਾ ਰਿਹਾ, ਅਤੇ ਇਹਨਾਂ ਪੈਸੇ ਨੂੰ ਕੌਣ ਲਿਜਾ ਰਿਹਾ, ਪੁਲਿਸ ਕਿਉਂ ਨਹੀਂ ਇਹਨਾਂ ਨੂੰ ਫੜ ਰਹੀ, ਪੁਲਿਸ ਇਹਨਾਂ 'ਤੇ ਐਕਸ਼ਨ ਕਿਉਂ ਨਹੀਂ ਲੈਂਦੀ। ਮੈਂ ਹੈਰਾਨ ਹੈ ਕਿ ਮੈਂ 5 ਦਿਨਾਂ ਦੇ ਵਿੱਚ ਇੰਨੀਆਂ ਕੁ ਜਿਹੜੀਆਂ ਕੰਪਲੇਂਟਸ ਭੇਜ ਚੁੱਕਿਆਂ, ਅਤੇ ਸਿਰਫ ਬਰਨਾਲਾ ਜ਼ਿਲ੍ਹੇ ਦੇ ਇੱਕ ਉਪਲੀ ਪਿੰਡ ਦੇ ਵਿੱਚ ਜਿਹੜੀ ਹੈ ਸ਼ਿਕਾਇਤ ਜਿਹੜੀ ਉਹਦੇ ਉੱਤੇ FIR ਦਰਜ ਹੋਈ ਹੈ। ਮਾਨਸਾ, ਬਰਨਾਲਾ, ਮੋਗਾ, ਫਰੀਦਕੋਟ, ਉੱਧਰ ਹੁਣ ਪਟਿਆਲਾ ਵੀ ਚੱਲ ਪਿਆ, ਇੱਧਰ ਬਠਿੰਡਾ ਦਾ ਗੜ੍ਹ ਬਣ ਗਿਆ। ਮੈਨੂੰ ਹੈਰਾਨ ਹੈ ਕਿ ਇਹ ਸਰਪ੍ਰਸਤੀ ਕਿਹਦੀ ਹੈ, ਇਸ ਜਿਹੜਾ ਇਹ ਇੰਨੇ ਲੋਕ ਜਿਹੜੇ ਨਸ਼ੇ ਵਾਂਗੂ ਇਹ ਕੰਮ ਦੇ ਕਾਰੋਬਾਰ ਦੇ ਵਿੱਚ ਆ ਗਏ। ਕਹਿੰਦੇ ਨਸ਼ੇ 'ਚ ਪੈਸਾ ਘੱਟ ਬਣਦਾ, ਇਹਦੇ 'ਚ ਤਾਂ 5 ਦਿਨ ਪਾਓ, ਲਾਲਾ ਕਰੋ। ਆ ਯੂਟਿਊਬਰ ਜਿਹੜੇ ਨੇ 500 ਰੁਪਈਆ ਲੈ ਕੇ ਲੋਕਾਂ ਨੂੰ ਪ੍ਰਮੋਟ ਕਰੀ ਜਾਂਦੇ। ਇੱਕ ਉਹ ਕੋਈ ਹੈਗਾ ਗਾਉਣ ਵਾਲਾ ਹੈਗਾ, ਉਹ ਮੈਨੂੰ ਲਿਖਦਾ ਹੈ, ਕਹਿੰਦਾ ਵੀ ਤੁਸੀਂ, ਕਹਿੰਦਾ ਮੈਂ ਤੁਹਾਨੂੰ ਇੱਕ ਗਾਣਾ ਭੇਜਿਆ, ਤੁਸੀਂ ਸ਼ੇਅਰ ਨਹੀਂ ਕੀਤਾ, ਅਤੇ ਕਹਿੰਦਾ ਲਾਟਰੀਆਂ ਕਿਹੜਾ ਚਿੱਟੇ ਵਾਂਗੂ ਵੇਖਦੀਆਂ, ਅਤੇ ਲਾਟਰੀਆਂ ਕਹਿੰਦਾ ਮਤਲਬ ਇਹ ਹੈ ਕਿ ਉਹ ਆਪਣੀ ਗੱਲ ਜਸਟੀਫਾਈ ਕਰ ਰਿਹਾ ਕਿ ਮੈਂ ਜਿਵੇਂ ਉਹਦੀ ਗੱਲ ਹਰੇਕ ਚੀਜ਼ ਨੂੰ ਮੰਨਾਂ। ਪਰ ਮੈਂ ਇਕੱਲੇ ਕਹਿੰਦਾ ਕਿ ਭਲਿਆ ਮਾਨਸਾ ਤੂੰ ਇੱਕ ਗੱਲ ਦੱਸ ਵੀ ਤੂੰ ਕਿੰਨੇ ਕੁ ਲੋਕਾਂ ਨੂੰ ਜਿਹੜੀ ਹੈ ਸੇਧ ਦੇ ਰਿਹਾ ਲਾਟਰੀਆਂ ਵਾਲੀਆਂ ਸ਼ੇਅਰ ਕਰਕੇ, ਕਿਉਂ ਤੁਹਾਨੂੰ 500 ਤੋਂ 2000 ਰੁਪਈਆ ਜਿਹੜਾ ਉਹ ਇੱਕ ਰੀਲ ਬਣਾਉਣ ਦਾ ਦਿੰਦੇ ਨੇ, ਸ਼ੇਅਰ ਕਰਨ ਦਾ ਦਿੰਦੇ ਨੇ, ਤੁਸੀਂ ਲੋਕਾਂ ਦਾ ਲੱਖਾਂ ਰੁਪਈਆ ਬਰਬਾਦ ਕਰ ਰਹੇ ਹੋ ਲੋਕਾਂ ਨੂੰ। ਇਹ ਢੰਗ ਨਾਲ ਤਾਂ ਸਰਕਾਰ ਦੇਖ ਰਹੀ ਹੈ ਕਿ ਸਰਕਾਰ ਨੂੰ ਟੈਕਸ ਦੀ ਕਿੰਨੀ ਚੋਰੀ ਹੋ ਰਹੀ ਹੈ, GST ਦੀ ਚੋਰੀ ਹੋ ਰਹੀ ਹੈ। 18% GST ਵੀ ਲੋਕਾਂ ਨੂੰ ਕਹਿੰਦੇ ਜੀ ਅਸੀਂ GST ਕੱਟਾਂਗੇ, ਕੋਈ ਕੰਪਨੀ ਨਹੀਂ 20-20 ਲੱਖ 50-50 ਲੱਖ ਦੇ ਉਹ ਟਰਨਓਵਰ ਹੋ ਰਹੀ ਹੈ, ਕੋਈ GST ਨਹੀਂ, ਕੋਈ ਕੁਛ ਨਹੀਂ। ਠੱਗੀਆਂ ਜਿਹੜੀਆਂ ਲਗਾਤਾਰ ਭੈਣ ਜੀ ਚੱਲੀਆਂ ਹੋਈਆਂ ਨੇ ਦੁਨੀਆਂ 'ਤੇ। ਬਿਲਕੁਲ ਭਾਜੀ, ਮੈਂ ਇਸ ਠੱਗੀ ਵਿੱਚ ਇੱਕ ਹੋਰ ਜ਼ਰੂਰ ਨਾਮ ਸ਼ਾਮਲ ਕਰਨਾ ਚਾਹੁੰਦੀ ਹਾਂ, ਜੋ ਇੱਕ ਵਕੀਲ ਨੇ ਬਾਹਰ ਸਾਡੇ NRI ਵੀਰ ਜਿਨ੍ਹਾਂ ਨੇ ਖਾਸ ਤੌਰ ਤੇ ਬੇਨਤੀ ਕੀਤੀ ਸੀ ਕਿ ਉਹਨਾਂ ਦੇ ਇੱਥੇ ਇਸੇ ਤਰ੍ਹਾਂ ਯੂਟਿਊਬਰ ਤੇ ਬਲਕਿ ਉਹ ਇਨਫਲੂਐਂਸਰ ਵਜੋਂ ਤੇ ਈਵਨ ਬੱਚਿਆਂ ਦੇ ਇਹ ਕਹਿਣ ਨੂੰ ਵੀ ਮੈਂ ਕਰ ਰਿਹਾ, ਮੈਂ ਸਕੂਲ ਚਲਾ ਰਿਹਾ, ਉੱਥੇ ਤੱਕ ਵੀ ਕਰਦਾ ਇੱਕ ਰਾਜਵੰਤ ਸਿੰਘ ਹੈ ਜੋ SCO 678-679 ਫਸਟ ਫਲੋਰ ਸੈਕਟਰ 70 ਮੋਹਾਲੀ ਵਿੱਚ ਬੱਚਿਆਂ ਨੂੰ ਵੀ ਇਸ ਤਰੀਕੇ ਕਲਾਸਾਂ ਲਾਉਣ ਲੱਗ ਚੁੱਕੇ ਨੇ, ਤੇ ਜਿਸ ਤਰੀਕੇ ਉਹਨਾਂ ਦੀ ਮਤਲਬ ਚਿੱਟੇ ਦਾੜੇ ਦੇ ਬਾਵਜੂਦ ਜਿਵੇਂ ਉਹਨਾਂ ਦੀ ਇਸ ਵੇਲੇ ਕੰਪਲੇਂਟ ਤੱਕ ਉਹਨਾਂ ਦੇ FIR ਤੱਕ ਉਹਨਾਂ ਦੇ ਵਿਰੁੱਧ ਦਰਜ ਹੋ ਚੁੱਕੀ ਹੈ, NRIs ਦੇ ਕਿਸ ਤਰੀਕੇ ਉਹਨਾਂ ਤੋਂ ਲੈ ਕੇ ਜੀ ਤੁਹਾਡੇ ਜ਼ਮੀਨਾਂ ਵਿੱਚ ਪੈਸੇ ਪਾਵਾਂਗੇ, ਤੁਹਾਨੂੰ ਡਬਲ ਕਰਕੇ ਦਿੰਨੇ ਆ, ਇਸ ਤਰੀਕੇ ਉਹਨਾਂ ਨੂੰ ਲੁੱਟ ਖਸੁੱਟ ਵਿੱਚ ਫਸਾਇਆ ਹੋਇਆ, ਕਿਸੇ ਦੇ 30 ਲੱਖ, ਕਿਸੇ ਦੇ 17.5 ਲੱਖ, ਯਾਨੀ ਇਸ ਤਰੀਕੇ ਉਹਨਾਂ ਦੇ ਐਡਵਾਂਸ ਮਨੀ ਲੈ ਕੇ, ਤੇ ਹੁਣ ਉਹਨਾਂ ਦੇ ਖਿਲਾਫ ਕਿਵੇਂ ਕੰਪਲੇਂਟ ਚੱਲ ਰਹੀਆਂ, ਕਿਵੇਂ ਉਹ ਕੁਲਦੀਪ ਸਿੰਘ ਜੀ ਜੇ ਆਪਣੇ ਮਿਨਿਸਟਰ ਸਾਹਿਬ ਕੋਲ ਰਿਟਰਨ ਕੰਪਲੇਂਟਾਂ ਢੇਰ ਲੱਗ ਚੁੱਕਾ, ਯਾਨੀ ਇਹ ਕਿਸ ਤਰੀਕੇ ਪਿਛੋਕੜ ਵਿੱਚੋਂ ਜਦੋਂ ਅਸਲ ਵਿੱਚ ਯੂਟਿਊਬ ਇਨਫਲੂਐਂਸਰ ਵਜੋਂ ਜਾਂ ਬੱਚਿਆਂ ਦੇ ਅੱਗੋਂ ਭਵਿੱਖ ਨਾਲ ਖੇਡਦੇ ਤੇ ਅਸਲ ਵਿੱਚ ਅੰਦਰੋਂ ਇਹ ਕਾਰੇ ਕਰਦੇ ਹੋਣ,
ਤਾਂ ਸਮਝ ਸੌਖਿਆ ਆ ਜਾਂਦੀ ਹੈ ਕਿ ਅਸੀਂ ਕਿਸ ਤਰੀਕੇ ਦੇ ਇਸ ਮਾਹੌਲ ਵਿੱਚ ਲੋਕ ਬਣਾਏ ਪਏ ਨੇ ਤੇ ਕਿਵੇਂ ਸੋਸ਼ਲ ਮੀਡੀਆ ਸਾਡੀ ਸੋਚ ਨੂੰ ਖਤਮ ਕਰ ਰਿਹਾ ਜੇ ਨਿੱਕੇ ਬੱਚਿਆਂ ਨੂੰ ਹੌਲੀ ਹੌਲੀ ਜਿਵੇਂ ਸੋਸ਼ਲ ਮੀਡੀਆ ਇਸ ਵੇਲੇ ਡੈਮੇਜ ਕਰ ਰਿਹਾ ਜੇ ਨਾ ਵਰਲਡ ਹੈਲਥ ਆਰਗਨਾਈਜੇਸ਼ਨ ਦਾ ਜੋ ਇਹਨਾਂ ਨੇ ਖਾਸ ਤੌਰ ਤੇ ਪੀਡੀਆਟ੍ਰਿਕ ਵਜੋਂ ਯਾਨੀ ਬੱਚਿਆਂ ਦੇ ਪ੍ਰਤੀ ਇਹ ਸਪਸ਼ਟ ਕਰ ਦਿੱਤਾ ਕਿ ਜਿੰਨਾ ਕੁ ਅਸੀਂ ਸੋਸ਼ਲ ਮੀਡੀਆ ਦਾ ਮਾੜਾ ਅਸਰ ਵੇਖਣਾ ਜੇ ਉਸ ਹਿਸਾਬ ਨਾਲ ਸੰਨ 2050 ਵਿੱਚ ਜਾ ਕੇ ਪੌਣੀ ਦੁਨੀਆ ਦਿਮਾਗੀ ਪੱਖੋਂ ਹੌਲੀ ਹੋਈ ਹੋਏਗੀ ਯਾਨੀ ਮਾਨਸਿਕ ਰੋਗੀ ਮਿਲਣਗੇ ਜਿਸ ਢੰਗ ਨਾਲ ਸਾਡੇ ਬੰਬਾਰਡਮੈਂਟ ਇਸ ਤਰੀਕੇ ਦੀ ਨਫ਼ਰਤ ਵਾਲੀ ਜਾਂ ਗੁੱਸੇ ਵਾਲੀ ਲਗਾਤਾਰ ਸਾਡੇ ਅੰਦਰ ਇਹ ਤੋਰੀ ਜਾ ਰਹੀ ਜੇ ਇਹ ਬਹੁਤ ਖਤਰਨਾਕ ਸਮਾਂ ਆਉਣ ਵਾਲਾ ਸੋ ਤੁਸੀਂ ਆਪੇ ਹੀ ਸਮਝ ਲਓ ਕਿ ਆਪਾਂ ਕਿੱਥੇ ਔਰਤਾਂ ਦੇ ਜੁਰਮ ਤੋਂ ਲੈ ਕੇ ਜਿਸ ਤਰੀਕੇ ਦੇ ਸਾਡੇ ਨੌਜਵਾਨ ਬੇਟੇ ਇਸ ਤਰ੍ਹਾਂ ਦੇ ਮਾਨਸਿਕ ਰੋਗੀ ਵਧੀ ਜਾਣਗੇ ਤੁਸੀਂ ਮੈਂ ਅਸੀਂ ਇਸੇ ਸਮਾਜ ਦਾ ਹੀ ਹਿੱਸਾ ਤੇ ਕਿਵੇਂ ਅਸੀਂ ਐਡੀ ਭਾਰੀ ਗਿਣਤੀ ਵਿੱਚ ਮਾਨਸਿਕ ਰੋਗੀਆਂ ਨੂੰ ਡੀਲ ਕਰਦੇ ਹੋਵਾਂਗੇ ਜਾਂ 2050 ਤੱਕ ਅਸੀਂ ਰਹਿਣਾ ਹੈ ਜਾਂ ਨਹੀਂ ਰਹਿਣਾ ਦਾ ਵੀ ਬਹੁਤ ਵੱਡੀ ਸਵਾਲ ਹੈ ਪਰ ਉਦੋਂ ਕਿਸਨੇ ਆਵਾਜ਼ ਚੁੱਕਣੀ ਹੈ ਸੋ ਬਿਲਕੁਲ ਜੀ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਮਿਹਰਬਾਨੀ ਜੀ ਜੀ ਸੋ ਇਹ ਸਨ ਡਾਕਟਰ ਹਰਸ਼ਿੰਦਰ ਕੌਰ ਹੋ ਰਹੀ ਸੋ ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਲੱਗੀ ਫੇਸਬੁੱਕ ਪੇਜ ਅਤੇ ਯੂਟਿਊਬ ਚੈਨਲ ਦੇ ਉੱਤੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਅਤੇ ਕਮੈਂਟ ਕਰਨਾ ਸੋ ਨਾਲ ਦੀ ਨਾਲ ਮੇਰੀ ਗੁਜ਼ਾਰਿਸ਼ ਹੈ ਕਿ ਇਹ ਠੱਗਾਂ ਦੀਆਂ ਕੁਛ ਵੀਡੀਓਜ਼ ਜਿਹੜੀਆਂ ਇੱਕ ਅੰਮ੍ਰਿਤਧਾਰੀ ਸਿੰਘ ਹੈ ਜੀ ਉਹ ਕਿਸ ਤਰ੍ਹਾਂ ਇੱਕ ਲੋਟਰੀ ਦੀ ਟਿਕਟ ਕੱਢ ਰਿਹਾ ਉਹ ਮੇਰੇ ਫੇਸਬੁੱਕ ਪੇਜ ਦੇ ਉੱਤੇ ਉਪਲਬਧ ਹੈ ਸੋ ਕਿਰਪਾ ਕਰਕੇ ਉਹਨੂੰ ਵੱਧ ਤੋਂ ਵੱਧ ਪਛਾਣ ਕਰੋ ਇਹ ਬੰਦਾ ਕੌਣ ਹੈ ਇਹ ਕਿਹੜੇ ਲਾਟਰੀਆਂ ਵਾਲੇ ਹੈਗੇ ਇਹਨਾਂ ਦੀ ਆਪਾਂ ਪਛਾਣ ਕੱਢੀਏ ਅਤੇ ਪਛਾਣ ਕੱਢ ਕੇ ਫਿਰ ਆਪਾਂ ਇਹਨਾਂ ਨੂੰ ਰਾਹ ਪਾਈਏ ਕੋਈ ਕੋਈ ਨਾ ਕੋਈ ਦੱਸੀਏ ਵੀ ਭਾਈ ਲੋਕਾਂ ਨਾਲ ਠੱਗੀ ਮਾਰਨੀ ਬਹੁਤ ਮਹਿੰਗੀ ਪੈਂਦੀ ਹੈ ਪਛਾਣ ਕਰੋ ਵੈਸੇ ਤਾਂ ਇਹਦੀ ਚੰਗੀ ਲਾਹਪਾ ਤਾਂ ਮੀ ਆਪਣੇ ਭਰਾ ਕਰੀ ਜਾਂਦੇ ਨੇ ਕਿਉਂਕਿ ਇਸ ਲਾਹਪਾ ਜਿੰਨੀ ਕਰਾਂਗੇ ਕੁਛ ਸੰਗ ਮੰਨਣਗੇ ਸੋ ਆਹ ਜਿਹੜੇ ਛੋਟੇ ਛੋਟੇ ਜਿਹੜੇ ਬੰਦੇ ਤੁਰੇ ਹੋਏ ਨੇ ਯੂਟਿਊਬਰ ਇਹਨਾਂ ਦੀ ਵੀ ਭਾਈ ਲਾਹਪਾ ਕਰੋ ਥੋੜ੍ਹੀ ਜਿਹੀ ਜਿੰਨੇ ਵੱਧ ਤੋਂ ਵੱਧ ਕਮੈਂਟ ਹੋ ਸਕਦੇ ਆ ਕਰੋ ਕਿਉਂਕਿ ਜਿੰਨੀ ਦੇਰ ਤੁਸੀਂ ਕਮੈਂਟ ਇਹਨਾਂ ਨੂੰ ਨਹੀਂ ਕਰੋਗੇ ਸੁਚੇਤ ਨਹੀਂ ਕਰੋਗੇ ਸੋ ਮੇਰੀ ਗੁਜ਼ਾਰਿਸ਼ ਹੈ ਕਿ ਆਪਾਂ ਕਿਵੇਂ ਨਾ ਕਿਵੇਂ ਜਿਹੜਾ ਇਹਨਾਂ ਠੱਗਾਂ ਤੋਂ ਜਿਹੜਾ ਬਚਾਈਏ ਪੰਜਾਬ ਨੂੰ ਅਤੇ ਹੁਣ ਆਪਾਂ ਨਾਲ ਦੀ ਨਾਲ ਤੁਹਾਡੇ ਨਾਲ ਹੋਰ ਗੱਲਾਂ ਵੀ ਸਾਂਝੀਆਂ ਕਰਨੀਆਂ ਅਤੇ ਮੇਰੀ ਗੁਜ਼ਾਰਿਸ਼ ਹੈ ਜੀ ਕਿ ਤੁਸੀਂ ਰੇਡੀਓ ਪੰਜਾਬ ਟੂਡੇ ਨੂੰ ਵੱਧ ਤੋਂ ਵੱਧ ਜਿਹੜਾ ਲਾਈਕ ਕਮੈਂਟ ਅਤੇ ਇਸ ਨੂੰ ਪ੍ਰਮੋਟ ਕਰਨ ਦੀ ਜਿਹੜੀ ਹੈ ਜ਼ਿੰਮੇਵਾਰੀ ਸੰਭਾਲੋ ਕਿਉਂਕਿ ਬੜਾ ਔਖਾ ਹੁੰਦਾ ਸੱਚ ਦੇ ਰਾਹ ਦੇ ਉੱਤੇ ਚੱਲਣਾ ਬੜਾ ਔਖਾ ਹੁੰਦਾ ਕਿ ਕਿਸੇ ਵੀ ਅਜਿਹੀਆਂ ਜਲਦੀ ਐਡਵਰਟੀਜ਼ਮੈਂਟ ਤੋਂ ਬਿਨਾਂ ਵੀ ਜਿਹੜਾ ਹੈਗਾ ਤੁਸੀਂ ਸਮਾਜ ਆਪਣਾ ਰੇਡੀਓ ਦਾ ਪ੍ਰੋਗਰਾਮ ਚਲਾਉਣਾ ਅਤੇ ਇਹਦੇ ਲਈ ਤੁਹਾਡੇ ਸਹਿਯੋਗ ਦੀ ਸਾਨੂੰ ਵੱਧ ਤੋਂ ਵੱਧ ਲੋੜ ਹੈਗੀ ਹੈ ਸੋ ਇਸ ਲੋੜ ਜਿਹੜੀ ਹੈ ਉਹ ਤੁਸੀਂ ਤਾਹੀਂ ਪੂਰੀ ਕਰ ਸਕਦੇ ਹੋ ਜੇ ਇਸ ਪੇਜ ਨੂੰ ਇਸ ਯੂਟਿਊਬ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਕਮੈਂਟ ਕਰੋ ਅਤੇ ਜਿਹੜੇ ਵੀਰ ਪੁੱਗਦੇ ਨੇ ਜਿਨ੍ਹਾਂ ਨੇ ਕੁਛ ਕਰ ਸਕਦੇ ਨੇ ਉਹ ਰੇਡੀਓ ਪੰਜਾਬ ਟੂਡੇ .com 'ਤੇ ਜਾ ਕੇ ਪੇਪਾਲ ਦੇ ਜ਼ਰੀਏ ਰੇਡੀਓ ਪੰਜਾਬ ਟੂਡੇ ਨੂੰ ਤੁਸੀਂ ਮਹੀਨਾਵਾਰ ਚੰਦਾ ਵੀ ਭੇਜ ਸਕਦੇ ਹੋ